ਪਿਛਲੇ ਸਮੇਂ ਪੰਜਾਬ ਵਿਚ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਬਰਗਾੜੀ ਵਿਖੇ ਮੋਰਚਾ ਲਗਾਇਆ ਗਿਆ ਸੀ, ਜੋ ਕਿ ਲਗਭਗ 6 ਮਹੀਨੇ ਤੋਂ ਜ਼ਿਆਦਾ ਦੇਰ ਚੱਲਿਆ। ਇਹ ਮੋਰਚਾ ਅਕਾਲ ਤਖ਼ਤ ਦੇ ਮੁਤਵਾਜੀ ਜਥੇਦਾਰ ਧਿਆਨ ਸਿੰਘ ਮੰਡ ਦੀ ਅਗਵਾਈ ਹੇਠ ਹਰ ਧਰਮ ਦੇ ਲੋਕਾਂ ਤੇ ਸੰਗਤਾਂ ਨੇ ਮੋਰਚੇ ਨੂੰ ਸਫਲ ਬਣਾਉਣ ਲਈ ਯੋਗਦਾਨ ਦਿੱਤਾ। ਇਸ ਕੜੀ ਤਹਿਤ ਜਥੇਦਾਰ ਧਿਆਨ ਸਿੰਘ ਮੰਡ ਸ੍ਰੀ ਮੁਕਤਸਰ ਸਾਹਿਬ ਦੀ ਸੰਗਤ ਦਾ ਧੰਨਵਾਦ ਕਰਨ ਲਈ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਤੇ ਸੰਗਤਾਂ ਦਾ ਮੋਰਚੇ ਵਿਚ ਸਹਿਯੋਗ ਦੇਣ ਲਈ ਧੰਨਵਾਦ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੂਜਾ ਮੋਰਚਾ ਜਲਦ ਹੀ ਸ਼ੁਰੂ ਕੀਤਾ ਜਾਵੇਗਾ। ਇਸ ਮੌਕੇ ਲੋਕ ਸਭਾ ਚੋਣਾਂ ਵਿਚ ਕਿਸੇ ਪਾਰਟੀ ਦੇ ਸਮਰਥਨ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਨ੍ਹਾਂ ਨੇ ਕਿਹਾ ਕਿ ਦੂਜੇ ਮੋਰਚੇ ਦੇ ਆਰੰਭ ਵਿਚ ਇਹ ਸਾਰੇ ਐਲਾਨ ਕੀਤੇ ਜਾਣਗੇ। ਪਹਿਲੇ ਪੜਾਅ ਦੀ ਸਵਾਲ ਕੀਤਾ ਤੁਸੀਂ ਵੀ ਖਤਮ ਸੀ, ਦੂਸਰਾ ਪੜਾਅ ਸ਼ੁਰੂ ਕਰ ਰਹੇ ਹਾਂ, ਉਹ ਕਿਹੜੇ ਕੰਮ ਰਹਿ ਗਏ ਨੇ ਜਿਹੜੇ ਦੂਜੇ ਪੜਾਅ 'ਚ ਪੂਰੇ ਕਰਨੇ ਨੇ, ਪਹਿਲੇ ਦੇ ਵਿੱਚ ਬਕਾਇਆ ਰਹਿ ਗਏ ਨੇ? ਦੇਖੋ, ਸਾਡਾ ਪੰਜਾਬ ਜਿਹੜਾ ਇਹ ਇੰਨੀਆਂ ਮੁਸੀਬਤਾਂ ਦੇ ਵਿੱਚ ਘਿਰਿਆ ਹੋਇਆ ਹੈ ਕਿ ਇਹ ਇਹਨਾਂ ਮੁਸੀਬਤਾਂ ਦਾ ਹੱਲ ਲੱਭਣ ਵਾਸਤੇ ਬਹੁਤ ਸਾਰਾ ਟਾਈਮ ਚਾਹੀਦਾ ਹੈ ਅਤੇ ਬਹੁਤ ਸਾਰੀ ਸੋਚ ਵਿਚਾਰ ਚਾਹੀਦੀ ਹੈ। ਬਰਗਾੜੀ ਦਾ ਪਹਿਲਾ ਪੜਾਅ ਦਾ ਜਿਹੜਾ ਮੋਰਚਾ ਲੱਗਿਆ, ਉਹਨੇ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਅਤੇ ਸਾਰੀਆਂ ਲੋਕਾਂ ਦੇ ਸਾਹਮਣੇ ਹੈ ਅਤੇ ਸਰਕਾਰਾਂ ਤੋਂ ਬੜੀ ਨਿਮਰਤਾ ਦੇ ਨਾਲ, ਬੜੀ ਸਦਭਾਵਨਾ ਨਾਲ, ਬੜੇ ਅਮਨ ਚੈਨ ਦੇ ਨਾਲ ਜਿਹੜੀਆਂ ਇਹ ਗੁਰੂ ਗ੍ਰੰਥ ਸਾਹਿਬ ਦੀ ਜਿਵੇਂ ਬੇਅਦਬੀ ਹੋਈ, ਬਹਿਬਲ ਕਲਾਂ ਦੇ ਵਿੱਚ ਸਿੰਘ ਸ਼ਹੀਦ ਹੋਏ, ਕੋਟਕਪੂਰੇ ਵਿੱਚ ਲਾਠੀਚਾਰਜ ਹੋਇਆ, ਬੰਦੀ ਸਿੰਘਾਂ ਦੀ ਰਿਹਾਈ, ਇਹ ਸਾਰੀਆਂ ਜਿਹੜੀਆਂ ਗੱਲਾਂ ਸੀ ਇਹਨਾਂ ਨੂੰ ਮੁੱਖ ਰੱਖ ਕੇ ਉੱਥੇ ਸਰਕਾਰ ਦੇ ਨਾਲ ਅਸੀਂ ਮੰਗ ਕੀਤੀ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਸਰਕਾਰ ਨੇ ਮੋਰਚੇ ਦੇ ਦਬਾਅ ਦੇ ਨਾਲ ਬਹੁਤ ਕੁਛ ਕੀਤਾ ਅਤੇ ਕੁਛ ਕਰਨ ਵੀ ਜਾ ਰਹੀ ਹੈ, ਪਰ ਅਸੀਂ ਸਮਝਦੇ ਹਾਂ ਕਿ ਇੱਥੇ ਗੱਲ ਖਤਮ ਨਹੀਂ ਹੁੰਦੀ ਅਤੇ ਹੁਣ ਹਰ ਪੰਜਾਬ ਦੀ ਸਥਿਤੀ ਦੇ ਉੱਤੇ ਨਜ਼ਰ ਰੱਖਣ ਦੀ ਲੋੜ ਆ। ਉਹਦੇ ਵਾਸਤੇ ਜੋ ਪੰਜਾਬ ਦਾ ਸਿਆਸੀ ਤੌਰ 'ਤੇ ਜਿਹੜਾ ਹਾਲਾਤ ਜਿਹੜੇ ਬਿਲਕੁਲ ਡਾਵਾਂਡੋਲ ਹੋ ਗਏ ਨੇ ਅਤੇ ਕਿਸੇ ਨੂੰ ਭਰੋਸਾ ਨਹੀਂ ਰਿਹਾ, ਉਹ ਸਾਜ਼ਗਰ ਕਰਨ ਵਾਸਤੇ ਅੱਜ ਅਸੀਂ ਅੱਗੇ ਆਵਾਂਗੇ ਅਤੇ ਬਿਲਕੁਲ ਮੈਦਾਨ ਦੇ ਵਿੱਚ ਜਾ ਕੇ, ਲੋਕਾਂ ਦੇ ਕੋਲ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਅਸੀਂ ਦੱਸਾਂਗੇ ਵੀ ਹੁਣ ਪੰਜਾਬ ਕੀ ਕਰੇ ਅਤੇ ਜਿਹੜੇ ਪੰਜਾਬ ਨੇ ਖਰਾਬ ਕੀਤਾ, ਜਿਹੜੇ ਪੰਜਾਬ ਨੂੰ ਲੋਕਾਂ ਨੇ ਲੁੱਟਿਆ ਅਤੇ ਕੁੱਟਿਆ, ਉਹਨਾਂ ਨੂੰ ਖਦੇੜਨ ਵਾਸਤੇ ਹੁਣ ਪੰਜਾਬ ਦੀ ਹੈ ਅਤੇ ਤੌਰ ਤੁਹਾਨੂੰ ਦੱਸ ਦੇਣਾ ਹੈ ਕਿ ਅਸੀਂ ਕਾਂਗਰਸ ਨੂੰ ਹੋਣ ਵਾਸਤੇ ਪੰਜਾਬ ਦੇ ਵਿੱਚ ਧਾਰਮਿਕ ਜਿੰਨੀਆਂ ਵੀ ਜਥੇਬੰਦੀ ਤੌਰ 'ਤੇ ਵਰਗਾਂ ਦੇ ਹਰ ਜਾਤ ਪਾਤ ਲੈ ਕੇ ਅਸੀਂ ਚੱਲਾਂਗੇ। ਜਿਸ ਤਰੀਕੇ ਦੇ ਨਾਲ ਅਸੀਂ 6.5 ਮਹੀਨੇ ਬੈਠ ਕੇ ਬਰਗਾੜੀ ਦੇ ਵਿੱਚ ਇਮਾਨਦਾਰੀ ਦੇ ਨਾਲ ਆਵਾਜ਼ ਬੁਲੰਦ ਕੀਤੀ ਆ, ਸਾਰਿਆਂ ਨੂੰ ਇੱਕ ਦੂਜੇ ਦੇ ਵੱਲ ਖਿੱਚਿਆ ਅਤੇ ਜੱਫੀਆਂ ਪਵਾਈਆਂ ਅਤੇ ਬੜੀ ਇੱਕ ਸਦਭਾਵਨਾ ਹੋਈ, ਬੜੀ ਇੱਕ ਅਮਨ ਸ਼ਾਂਤੀ ਦੀ ਇੱਕ ਐਲਾਨ ਹੋਇਆ ਮੇਰੇ ਇੱਕ ਨਵਾਣੇ ਸਿੱਖ ਦੇ ਲਈ। ਅਤੇ ਮੇਰੇ ਵਾਸਤੇ ਕੋਈ ਹੈਰਾਨੀ ਦੀ ਕੋਈ ਜਗ੍ਹਾ ਨਹੀਂ ਸੀ ਕਿ ਇਹ ਹੋਇਆ ਕੀ। ਅਤੇ ਤੁਸੀਂ ਸੱਚ ਮੰਨਿਓ ਕਿ ਮੈਂ ਪੂਰੇ ਦਾ ਪੂਰਾ ਆਪਣੇ ਆਪ ਨੂੰ ਉਸ ਦਿਨ ਹੀ ਬਦਲ ਲਿਆ ਸੀ ਵੀ ਨਾ ਕੋਈ ਤੇਰਾ ਪਰਿਵਾਰ, ਨਾ ਕੋਈ ਤੇਰਾ ਘਰ, ਨਾ ਕੋਈ ਤੇਰਾ ਆਪਣਾ ਅਤੇ ਨਾ ਕੋਈ ਤੇਰਾ ਪਰਾਇਆ, ਇਹ ਸਾਰਾ ਕੁਛ ਹੀ ਤੇਰਾ। ਅਤੇ ਤੇਰੀ ਆਵਾਜ਼ ਜਿਹੜੀ ਹੈ ਉਹ ਗੂੰਜਣੀ ਚਾਹੀਦੀ ਹੈ। ਸੋ ਸਤਿਕਾਰਯੋਗ ਤੁਸੀਂ ਸਾਰੇ ਸੱਜਣ ਹੋ, ਇਹ ਗੁਰੂਆਂ ਪੀਰਾਂ ਦੀ ਬੜੀ ਪਵਿੱਤਰ ਸੱਚੀ ਸੁੱਚੀ ਧਰਤੀ ਹੈ। ਜਦੋਂ ਕਿਤੇ ਦੇਸ਼ ਦੀ ਗੱਲ ਚੱਲਦੀ ਹੈ ਤਾਂ ਉਦੋਂ ਫਿਰ ਪੰਜਾਬ ਦੀ ਸੂਰਬੀਰਤਾ ਨੂੰ ਲੁਕੋਇਆ ਨਹੀਂ ਜਾ ਸਕਦਾ, ਪੰਜਾਬ ਦੇ ਇਤਿਹਾਸ ਨੂੰ ਅੱਖਾਂ ਤੋਂ ਪਰੋਖਾ ਨਹੀਂ ਕੀਤਾ ਜਾ ਸਕਦਾ। ਪਰ ਸਾਨੂੰ ਗਿਲਾ ਵੀ ਹੈ ਕਿ ਇਹ ਜਿਹੜੇ ਇੱਥੇ ਬਹਾਦਰ ਕੌਮਾਂ, ਬਹਾਦਰ ਲੋਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਪੈਦਾ ਹੋਏ, ਉਹਨਾਂ ਨਾਲ ਦੇਸ਼ ਦੇ ਵੱਲੋਂ ਜਿਸ ਦੇਸ਼ ਦੇ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ ਸਾਰਿਆਂ ਨੇ, ਇਹਨਾਂ ਨੂੰ ਹਮੇਸ਼ਾ ਅੱਖਾਂ ਤੋਂ ਪਰੋਖਾ ਰੱਖਿਆ ਗਿਆ ਅਤੇ ਮਤਰੇਈ ਮਾਂ ਵਾਲਾ ਸਲੂਕ ਮੈਂ ਕਹਿੰਦਾ ਕੀਤਾ ਗਿਆ। ਚਲੋ, ਸਾਡੇ ਵਿੱਚ ਗੁਰੂ ਮਹਾਰਾਜ ਦੀ ਧਰਤੀ ਹੋਣ ਦੇ ਕਰਕੇ, ਗੁਰੂਆਂ ਪੀਰਾਂ ਦੀ ਧਰਤੀ ਹੋਣ ਕਰਕੇ ਸਾਡੇ ਪੰਜਾਬੀਆਂ ਦੇ ਵਿੱਚ ਬੜੀ ਸ਼ਕਤੀ ਸੀ, ਅਸੀਂ ਜ਼ੁਲਮ ਨੂੰ ਵੀ ਬੜਾ ਸੌਖਾ ਹੀ ਸਹਿ ਲੈਂਦੇ।
ਅਸੀਂ ਸਹਿੰਦੇ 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 ਅਸੀਂ ਅੱਜ ਤੱਕ ਆਪਣੀ ਜ਼ਿੰਦਗੀ ਬਸਰ ਕਰ ਰਹੇ ਹਾਂ, ਪਰ ਜਿੰਨੇ ਅਨਿਆਏ ਹੋਏ ਨੇ ਸਾਡੇ ਨਾਲ ਅਤੇ ਸਾਨੂੰ ਕਿਸੇ ਨੇ ਇਨਸਾਫ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਬਹੁਤ ਜ਼ੁਲਮ ਹੋਇਆ ਪੰਜਾਬ ਦੇ ਉੱਤੇ, ਹਜ਼ਾਰਾਂ ਸਾਡੇ ਜਿਹੜੇ ਪੰਜਾਬ ਦੇ ਬੱਚੇ ਨੇ, ਹਜ਼ਾਰਾਂ ਜਿਹੜੇ ਲੋਕ ਨੇ ਦੁਸ਼ਮਣ ਦੀ ਚਾਲ ਕਰਕੇ ਆਪਸ ਵਿੱਚ ਲੜ ਲੜ ਕੇ ਭਿੜ ਭਿੜ ਕੇ ਖਤਮ ਹੋ ਗਏ। ਇਹ ਜਿਹੜਾ ਏਡਾ ਵੱਡਾ ਘਾਟਾ ਪਿਆ ਸਾਨੂੰ, ਇਹ ਪੂਰਾ ਹੋਣ ਵਾਲਾ ਨਹੀਂ। ਸੋ ਸਾਧ ਸੰਗਤ ਜੀ, ਇੱਥੇ ਨਹੀਂ ਰੁਕੀ ਗੱਲ ਬਿਲਕੁਲ। ਇੱਕ ਬੰਦੇ ਦੀ ਸਿਰ ਦੀ ਪੱਗ ਹੁੰਦੀ ਹੈ, ਇੱਕ ਬੰਦੇ ਦਾ ਸਿਰ ਹੁੰਦਾ, ਇਹ ਤਾਜ ਹੁੰਦਾ, ਸਿਰ ਦੇ ਨਾਲ ਹੀ ਬੰਦਾ ਚੱਲਦਾ। ਜੇ ਕਿਸੇ ਵੀ ਬੰਦੇ ਦਾ ਸਿਰ ਨਾ ਹੋਵੇ ਤਾਂ ਉਹ ਚੱਲ ਨਹੀਂ ਸਕਦਾ। ਪਰ ਜਦੋਂ ਪੱਗ ਦੇ ਉੱਤੋਂ ਦੀ ਜਾ ਕੇ ਸਾਡੇ ਗ੍ਰੰਥਾਂ ਨੂੰ ਹੱਥ ਪਾ ਲਿਆ, ਸਾਡੇ ਗੁਰੂਆਂ ਨੂੰ ਹੱਥ ਪਾ ਲਿਆ, ਤਾਂ ਇਦੋਂ ਮਾੜੀ ਗੱਲ ਸਾਡੇ ਪੰਜਾਬ ਦੇ ਲੋਕਾਂ ਵਾਸਤੇ ਹੈ ਕੋਈ ਨਹੀਂ। ਇਹ ਸਾਡਾ ਜਿਹੜਾ 9 ਮਾਸ ਦਾ ਰਿਸ਼ਤਾ, ਜਿਹੜੀ ਸਾਡੀ ਭਾਈਚਾਰਕ ਸਾਂਝ, ਇਹ ਜਿਹੜੀ ਤੋੜ ਮਰੋੜ ਕੇ ਖਿਲਾਰ ਕੇ ਕੁਝ ਸਿਆਸਤਦਾਨਾਂ ਨੇ, ਕੁਝ ਗੰਦੀ ਬੁੱਧੀ ਦੇ ਲੋਕਾਂ ਨੇ ਇਹਨੂੰ ਆਪਣੇ ਸਵਾਰਥ ਵਾਸਤੇ ਵਰਤਣ ਦੇ ਲਈ ਇਹਨੂੰ ਤਾਰ ਪੀਡੋ ਕਰ ਦਿੱਤਾ, ਅਤੇ ਇਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋਏ ਕਿ ਜਦੋਂ ਧਾਰਮਿਕ ਗ੍ਰੰਥ ਵੀ ਜਿਹੜੇ ਉਹ ਵੀ ਸੁਰੱਖਿਅਤ ਨਾ ਰਹੇ। ਅਤੇ ਫਿਰ ਇੱਥੇ ਲੋੜ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਆਪਣੀ ਆਵਾਜ਼ ਬੁਲੰਦ ਕਰੇ, ਅਤੇ ਇਹ ਜਿਹੜੀ ਟੁੱਟੀ ਹੋਈ ਸਾਡੀ ਭਾਈਚਾਰਕ ਸਾਂਝ ਸੀ, ਜਿਹੜੀਆਂ ਸਾਡੀਆਂ ਦੂਰੀਆਂ ਵੱਧ ਗਈਆਂ ਸੀ, ਇਹਨਾਂ ਨੂੰ ਨੇੜਤਾ ਵਿੱਚ ਲਿਆਉਣ ਵਾਸਤੇ ਫਿਰ ਕੋਈ ਨਾ ਕੋਈ ਗੱਲ ਕੀਤੀ ਜਾਵੇ। ਅਤੇ ਫਿਰ ਮੇਰੀ ਜ਼ਮੀਰ ਨੇ ਆਵਾਜ਼ ਦਿੱਤੀ ਬਈ ਹੁਣ ਤੈਨੂੰ ਬੋਲਣਾ ਚਾਹੀਦਾ, ਅਤੇ ਫਿਰ ਮੈਂ ਬਰਗਾੜੀ ਬੈਠ ਕੇ ਬੋਲਿਆ। ਉੱਥੇ ਮੈਂ ਸ਼ਾਂਤਮਈ ਮੋਰਚਾ ਲਾਇਆ, ਉੱਥੇ ਅਸੀਂ ਆਪਣਾ ਦੁੱਖ ਦੱਸਿਆ ਵੀ ਆਹ ਸਾਡਾ ਦੁੱਖ ਆ, ਸਾਡਾ ਦੁੱਖ ਸੁਣੋ, ਅਤੇ ਅਸੀਂ ਇਹਦਾ ਹੱਲ ਤੁਹਾਡੇ ਕੋਲੋਂ ਚਾਹੁੰਦੇ ਹਾਂ। ਮਾਨਤਾ ਦਿੱਤੀ, ਉੱਥੇ ਸਿੱਖ ਵੀ ਕਾਫਲੇ ਬੰਨ ਕੇ ਆਏ, ਉੱਥੇ ਹਿੰਦੂ ਵੀਰ ਵੀ ਕਾਫਲੇ ਬੰਨ ਕੇ ਆਏ, ਉੱਥੇ ਮੁਸਲਮਾਨ ਵੀਰ ਵੀ ਕਾਫਲੇ ਬੰਨ ਕੇ ਆਏ, ਉੱਥੇ ਈਸਾਈ ਵੀਰ ਵੀ ਕਾਫਲੇ ਬੰਨ ਕੇ ਆਏ।